असी 3 अप्रैल तो वह द्वारा कत्ती सिंघां दा जथा जिहड़ा उहदी कोठी वल भेजना शुरू किया गया। जदों तक सरकार सानू इंसाफ नहीं दिंदी वह जथा निरंतर जांदा रहे। सो जिस तरह श्रोमणी अकाली दल भी अज बंदी सिंघां दी रिहाई की गल कर रहा बई उस टाइम जदों उन्हां दा फर्ज बनता सी सेंटर की सरकार च भाईवाल सी उदों बंदी सिंघां दी रिहाई कराउंदे हो जाणी सी। इस करके ये पार्टियां एक सियासी लाहा लैण वास्ते इस तरह के प्रोग्राम लीक जदों सरकार साडी सरकार आवेगी असी पहल के आधार पर बंदी सिंघां परंतु अज सत्ता च आ गए अज वो गल करन नूं भी तैयार नहीं। सरकार ने इस तरह का दहशत का माहौल करके एक तो सिखां नूं बदनाम करन दी ये करतूत की है, दूजा उन्होंने केस पा के NSA वगैरह धारा ला के जिहड़ियां एक आम आदमी ते जिते कोई केस नहीं कोई क्रिमिनल वृत्ति का है नहीं उस ते NSA ला के उस जेलां च पंजाब दी जेलां तो बाहर। सो सरकारां हमेशा सिखां नाल वितकरा कर दियां रहियां एक जंतर मंत्र ते धरना दे रहियां सिख धारना जिहड़ा एक देश का बहुत वड्डा सरमाया क्योंकि वह खिडारी जिहड़े बाहरले देशां च खेडदे हैं एक देश का ना उच्चा करते हैं उन्होंने ही धक्काशाही करी गई सरकार उन्होंने शोषण किया गया। सो सरकार इस तरह के माहौल सिरज के अज उत्थे इंसाफ लैण लई जंतर मंत्र ते मोर्चा लाई बैठे हैं। सो सरकार दे जुल्म दे खिलाफ हमेशा मोर्चे लगते आए हैं। देखो गलतियां बहुत बड़ियां श्रोमणी अकाली दल वालों हुई जान बुझ के हुई जदों उन्हां दा फर्ज बनता सी उन्हां ते इंसाफ देना या उन्हां ते कार्रवाई करनी उन्हां ते नहीं करी भावें कि 13 अप्रैल 1978 का साका सी वह भी उस टाइम भी श्रोमणी अकाली दल की सरकार सी। कौमी इंसाफ मोर्चे विच मौजूद हाँ तो तुसी देख रहे हो अकाल टीवी ते साडे नाल मोर्चे दे विच मोर्चे दे आगू बापू जी मौजूद ने। बापू जी जगतार सिंह हवारा जथेदार होना दे जिहड़े ने ओ बापू जी ने और ये मोर्चा एक लग्या सीगा बंदी सिंघां दी रिहाई दे लई बहुत सारे उतरा चढ़ा इस मोर्चे दे विच आए ने और हुण दे दिनां विच भी जिहड़े उतरा चढ़ा वो उस तरह देखण नूं मिल रहे ने परंतु मोर्चा अजे भी जिहड़ा आ वो संभाल के इत्थे बापू जी बैठे हुए ने। सो गलबात करदे आ कि हुण मोर्चे दे हालात की ने पिछले दिनां विच की सीगे और अगे जिहड़ा आ वो किस तरीके दे नाल इहदी रूपरेखा नूं जिहड़ा उन्होंने तैयार किया होया। बापू जी सब तो पहलां वाहिगुरू जी का खालसा वाहिगुरू जी की फतह। जी बहुत कुछ हो गया पिछले दिनां दे विच उदों पहलां भी कत्ती सिंह जांदे रहे ने तुसीं उन्हां नूं पहलां भेजिया उस तो बाद फिर बंद करना पिया भी तुहाडी गलबात जिहड़ी सीगी उह सरकार नाल होई उदों बाद कुछ पंजाब दे विच काफ़ी हालात इदां दे हो गए भी इत्थों दी संगत भी घटन लग गई ते हुण अगे जिहड़ा आ उह पहलां तां इस मोर्चे नूं इस टाइम किदां देख रहे हो भी इन्ने उतरा चढ़ा तों बाद भी तुसीं इकदम इत्थे बैठे होए हो डट के। देखो ये मोर्चा का इतिहास भी है भी मोर्चे च उतरा चढ़ा जिस तरह जंग है एक जंग होंदी है उस कदे अगे होना पैंदा कदे पिछे इस तरह करके उतरा चढ़ा आए हैं। 7 जनवरी तो जिहड़ा ये कौमी इंसाफ मोर्चा लग्या कौमी मुद्दियां नूं लैके क्योंकि उस टाइम शुरू तो बहुत चढ़दी कला च गया संगतां बिहरां कत्त के इत्थे पहुंचियां कई कारण होए हैं उहदे थोड़ा संगत घटण दे क्योंकि एक तो सरकारां वल्लों इस तरह का तकरीबन खास करके 18 मार्च तो बाद इस तरह का माहौल पंजाब सिरजिया गया बई डर का माहौल पैदा किया गया। भगवंत मान ने जो 18 कंपनियां सेंटर तो पैरा मिलटरी फोर्सिस की मंगाइया इस पंजाब च दहशत का माहौल करने वास्ते जिहड़ा खास इन्होंने वादे किए सी उन्हां तो वोटरां दा जनता दा ध्यान हटाउण वास्ते इस तरह का माहौल करिया। सो उहदे करके थोड़ा जिहा मोर्चे च आया फिर जिहड़ा मोर्चे की आवाज़ नूं चैनल जिहड़े खास करके अकाल चैनल समेत उन्हां नूं बैन किया गया यह भी सानू बहुत नुकसान उहदा होया जो सरकार की बहुत गलत नीति है उसका असीं निखेधी करदे हां। तो जिहड़ा पिछले दिनां च एक वाढ़ी दा सीजन सी क्योंकि किसान जथेबंदियां दा बहुत वड्डा योगदान है
किसानी है जिहड़ी उह इस किते नाल जुड़ी हुई है। इस करके कणक दी वाढ़ियां दा सीजन सी, उस करके संगतां दा घटियां, परंतु हुण जिहड़ा मोर्चा दिन पर दिन संगतां दी आमद है जिहड़ी उह वधदी जा रही है, ते मोर्चा चढ़दी कला विच जा रहा। अगली रूपरेखा की हैगी है वी इहदे विच संगत जिहड़ी आ होर जिहड़ी वध तों वध आवे? देखो अगली रूपरेखा अज असी प्रेस कॉन्फ्रेंस भी करी है इस मोर्चे च, भई कई प्रोग्राम लीके गए हैं। पुआध का इलाका जिहड़ा शुरू तो सानू बहुत बड़ी सपोर्ट कर रहा है इस कौमी इंसाफ मोर्चे नू, उन्होंने एक मंग की सी कि पुआध इलाका कौमी इंसाफ मोर्चे की चढ़ती कला लई इत्थे अखंड पाठ साहिब करवाउणा चाहुंदा। सो उन्हां दी मंग नू मंनदे होए असी 8 मई नू श्री अखंड पाठ साहिब प्रकाश होणगे मोर्चे च, ते उन्हां दे भोग 10 मई नू पैणगे। उस तो बाद 13 मई नू बाबा बंदा सिंह बहादुर जिन्हें चप्पड़चिड़ी नू उस टाइम फतेह किया सी, उन्हां दी उस याद नू समर्पित असी एक मार्च चप्पड़चिड़ी दे मैदान तो जिथे उन्हां दी यादगार बनी हुई है उत्थे तो कौमी इंसाफ मोर्चे विच तक एक बहुत बड़ा मार्च कढ रहे हैं ता कि संगतां नू जोड़िया जाए। सो संगतां नू अपील भी करदे आ इलाके दियां देश विदेश दियां भी उस मार्च च बहुत बड़ी गिणती शामिल होण, ते 14 मई नू इस कौमी इंसाफ मोर्चे च एक पुआधी अखाड़ा जिहड़ा गुरमत नू समर्पित होवेगा वह लगाया जा रहा है। उस तो बाद 17 मई नू कि जहेदार जगतार सिंह हवारा जिन्हां दा जन्मदिन आ रहा वह असी इत्थे कौमी इंसाफ मोर्चे की स्टेज पर मना रहे हैं, क्योंकि जेडे साडे बंदी सिंह है जिन्हां दी रिहाई की असी गल कर रहे हैं उन्हां दे जन्म दिन जदों भी आउने आ असी इस स्टेज तो मना रहे हैं। सो पहला भाई जगतार सिंह तारा का भी मनाया गया, भाई परमजीत सिंह भ्योरा का भी, लखविंदर सिंह लखा का भी, जी का भी जन्मदिन आउंदा असी इस कौमी इंसाफ मोर्चे स्टेज पर मना रहे हैं। सो 17 तरीक नूं वड्डा गुरमत समागम होवेगा ते उन्हां दा जन्मदिन इस स्टेज पर मनाया जाएगा। सो मोर्चे की चढ़ती कला लई संगतां नूं इह अपील है भी उन्हां प्रोग्रामां विच बहुत वड्डी गिणती विच पहुँचण ता कि असी अपना इत्थे बहुत वड्डा इकट्ठ कर सकीए ते संगतां नूं जोड़ सकीए। बापू जी 31 सिंघां दा जिहड़ा जथा जांदा सीगा उहनूं बंद कर दित्ता गया सी एक बार, उस तों बाद फिर तुसीं कदों चालू कीता, की सरकार ने तुसीं चालू करन जिहड़ी वादा कीता सीगा उहदी वादा खिलाफी कीती है जां कोई छोटी मोटी तुहाडी गल जिहड़ी उह मन्नी? 6 फरवरी नूं असीं इक इत्थे तों प्रोग्राम लिखिया गया सी कि 31 सिंघां दा जथा CM भगवंत मान दी कोठी वल भेजा जाए। सो वह भेजा जा रहा सी, परंतु 26 फरवरी नूं एक सरकार दे 2 मंत्रियां नाल साडी गल होई पंजाब दे नाल, उन्होंने कोई लिखती वादे साडे नाल कीते सी कि 5 बंदी सिंघां दी रिहाई ते जहदार जगतार सिंह हवारा दी पंजाब जेल तब्दीली, इस करके उन्होंने एक साडे नाल वादा कीता सी कि इस जिहड़ा 31 सिंघां दा जिहड़ा जथा भेजा जा रहा इस नूं रोक दिओ, यह थोड़ी मंगा 31 मार्च तक मनिया जाणगियां, परंतु 31 मार्च तक सरकार ने एक भी मंग मनी नहीं, उस ते अमल नहीं किया, साडे नाल ये सरकार वालों वादा खिलाफी की गई। सो उस तो बाद असी 3 अप्रैल तो वह दोबारा 31 सिंघां दा जथा जिहड़ा उहदी कोठी वल भेजना शुरू किया गया, जदों तक सरकार सानू इंसाफ नहीं दिंदी वह जथा निरंतर जांदा रहे। ਤੁਸੀਂ ਪੁਰਾਣੇ ਸਿੰਘ ਜਿਹੜੇ ਨੇ ਜਿਨ੍ਹਾਂ ਨੂੰ 30-30 ਸਾਲ ਹੋ ਗਿਆ ਜੇਲ੍ਹਾਂ 'ਚ ਨੇ, ਉਹਨਾਂ ਦੀ ਰਿਹਾਈ ਦੇ ਲਈ ਮੋਰਚਾ ਲਾਇਆ ਹੋਇਆ, ਬਹੁਤ ਸਾਰੇ ਨੌਜਵਾਨ ਹੁਣ ਵੀ ਫੜੇ ਗਏ ਨੇ, ਕੀ ਲੱਗਦਾ ਹੈ ਵੀ ਇਹ ਜਿਹੜੇ ਨੌਜਵਾਨ ਹੁਣ ਫੜੇ ਗਏ ਨੇ ਕੀ ਇਹਨਾਂ ਨੂੰ ਵੀ ਇੰਨੇ ਸਾਲ ਲੱਗਣਗੇ ਜਾਂ ਇਹਨਾਂ ਦੇ ਲਈ ਵੀ ਕੋਈ ਅਜਿਹੇ ਮੋਰਚੇ ਸਰਕਾਰ ਆਮ ਲੋਕਾਂ ਨੂੰ ਜਾਂ ਸੰਗਤਾਂ ਨੂੰ ਲਾਉਣੇ ਪੈਣਗੇ? ਕਿਉਂਕਿ ਇਹਨਾਂ ਵਿੱਚੋਂ ਜੇ ਦੇਖਿਆ ਜਾਵੇ ਤਾਂ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਜਿਹੜਾ ਆਮ ਲੋਕ ਉਹ ਇਹੀ ਕਹਿੰਦੇ ਨੇ ਕਿ ਉਹ ਨਸ਼ੇ ਛਡਾਉਂਦੇ ਸੀਗੇ, ਪਰੰਤੂ ਸਰਕਾਰ ਕਹਿੰਦੀ ਹੈ ਕਿ ਉਹਨਾਂ ਦੇ ਮਨਸੂਬੇ ਹੋਰ ਸੀਗੇ। ਦੇਖੋ ਸਰਕਾਰ ਜਾਣ ਬੁੱਝ ਕੇ ਸਿੱਖਾਂ ਨੂੰ ਇੱਕ ਬਦਨਾਮ ਕਰਨ ਵਾਸਤੇ ਇਹੋ ਜਿਹੀਆਂ ਚਾਲਾਂ ਚੱਲਦੀ ਹੈ, ਉਹ ਵੀ ਅੰਮ੍ਰਿਤ ਛਕਾ ਰਹੇ ਸੀ, ਨਸ਼ਿਆਂ ਤੋਂ ਰਹਿਤ ਕਰ ਰਹੇ ਸੀ ਨੌਜਵਾਨਾਂ ਨੂੰ, ਜਿਹੜੀ ਸਰਕਾਰਾਂ ਵੱਲੋਂ
ਨਸ਼ਿਆਂ ਦੀ ਜਿਹੜਾ ਇੱਥੇ ਚਲਾਈ ਗਈ, ਸਾਡੇ ਨੌਜਵਾਨੀ ਨੂੰ ਨਸ਼ਾ ਰਾਹੀਂ ਖਤਮ ਕੀਤਾ ਗਿਆ ਸਰਕਾਰਾਂ ਵੱਲੋਂ, ਉਹਨੂੰ ਰੋਕਣ ਵਾਸਤੇ ਉਹਨਾਂ ਨੇ ਇੱਕ ਮੁਹਿੰਮ ਚਲਾਈ ਸੀ, ਕੋਈ ਮਾੜੀ ਗੱਲ ਨਹੀਂ। ਪਰੰਤੂ ਸਰਕਾਰ ਨੇ ਇਸ ਤਰ੍ਹਾਂ ਦਾ ਦਹਿਸ਼ਤ ਦਾ ਮਾਹੌਲ ਕਰਕੇ ਇੱਕ ਤਾਂ ਸਿੱਖਾਂ ਨੂੰ ਬਦਨਾਮ ਕਰਨ ਦੀ ਇਹ ਕਰਤੂਤ ਕੀਤੀ ਹੈ, ਦੂਜਾ ਉਹਨਾਂ 'ਤੇ ਕੇਸ ਪਾ ਕੇ NSA ਵਗੈਰੀ ਧਾਰਾਂ ਲਾ ਕੇ, ਜਿਹੜੀਆਂ ਇੱਕ ਆਮ ਆਦਮੀ 'ਤੇ ਜਿਸ 'ਤੇ ਕੋਈ ਕੇਸ ਨਹੀਂ, ਕੋਈ ਕ੍ਰਿਮੀਨਲ ਵਿਰਤੀ ਦਾ ਹੈ ਨਹੀਂ, ਉਸ 'ਤੇ NSA ਲਾ ਕੇ ਉਹ ਜੇਲ੍ਹਾਂ 'ਚ, ਪੰਜਾਬ ਦੀ ਜੇਲ੍ਹਾਂ ਤੋਂ ਬਾਹਰ। ਸੋ ਸਰਕਾਰਾਂ ਹਮੇਸ਼ਾ ਸਿੱਖਾਂ ਨਾਲ ਵਿਤਕਰਾ ਕਰਦੀਆਂ ਰਹੀਆਂ, ਅਤੇ ਜਿਹੜਾ ਇਹ ਵੀ ਕੀਤਾ ਉਹ ਸਰਾਸਰ ਗਲਤ ਹੈ। ਫਿਰ ਮੋਰਚੇ ਲਾਉਣੇ ਪੈਣਗੇ ਮੇਰਾ ਸਵਾਲ। ਦੇਖੋ ਮੋਰਚੇ ਤਾਂ ਜੇ ਸਰਕਾਰਾਂ ਇਨਸਾਫ ਨਹੀਂ ਦੇਣਗੀਆਂ, ਮੋਰਚੇ ਤਾਂ ਸਰਕਾਰਾਂ ਦੇ ਖਿਲਾਫ ਲੱਗ ਰਹੀ ਹੈ, ਪੰਜਾਬ ਦੇ ਹੱਕਾਂ ਵਾਸਤੇ, ਭਾਵੇਂ ਪੰਜਾਬ ਦੇ ਪਾਣੀਆਂ ਦਾ ਮਸਲਾ, ਉਹਦੇ ਖਿਲਾਫ ਮੋਰਚਾ ਲੱਗ ਰਿਹਾ। ਜਿਸ ਤਰ੍ਹਾਂ ਹੁਣ ਦੇਖੋ ਇਹ ਸਰਕਾਰਾਂ ਜਦੋਂ ਧੱਕਾ ਕਰਦੀਆਂ ਨਾ, ਉਹਨਾਂ ਦੇ ਖਿਲਾਫ ਮੋਰਚੇ ਲੱਗਦੇ ਹੀ ਹੈ। ਜਿਸ ਤਰ੍ਹਾਂ ਹੁਣ ਪਿਛਲੇ ਦਿਨ ਇੱਕ ਜੰਤਰ ਮੰਤਰ 'ਤੇ ਧਰਨਾ ਦੇ ਰਹੀਆਂ ਸੀ ਖਿਡਾਰਨਾ, ਜਿਹੜਾ ਇੱਕ ਦੇਸ਼ ਦਾ ਬਹੁਤ ਵੱਡਾ ਸਰਮਾਇਆ, ਕਿਉਂਕਿ ਉਹ ਖਿਡਾਰੀ ਜਿਹੜੇ ਬਾਹਰਲੇ ਦੇਸ਼ਾਂ 'ਚ ਖੇਡਦੇ ਹੈ, ਇੱਕ ਦੇਸ਼ ਦਾ ਨਾਂ ਉੱਚਾ ਕਰਦੇ ਹੈ, ਉਹਨਾਂ 'ਤੇ ਹੀ ਧੱਕਾਸ਼ਾਹੀ ਕਰੀ ਗਈ ਸਰਕਾਰ ਨੂੰ, ਉਹਨਾਂ ਦਾ ਸ਼ੋਸ਼ਣ ਕੀਤਾ ਗਿਆ। ਸੋ ਸਰਕਾਰਾਂ ਨੂੰ ਇਸ ਤਰ੍ਹਾਂ ਦੇ ਮਾਹੌਲ ਸਿਰਜ ਕੇ ਅੱਜ ਉਹ ਉੱਥੇ ਇਨਸਾਫ ਲੈਣ ਲਈ ਜੰਤਰ ਮੰਤਰ 'ਤੇ ਮੋਰਚਾ ਲਾਈ ਬੈਠੇ ਹੈ। ਸੋ ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਹਮੇਸ਼ਾ ਮੋਰਚੇ ਲੱਗਦੇ ਆਏ ਹੈ ਅਤੇ ਲੱਗਦੇ ਰਹਿਣਗੇ। ਕੋਈ ਰਾਬਤਾ ਕਾਇਮ ਕਰਨ ਦੀ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਗਈ ਤੁਹਾਡਾ? 26 ਤਰੀਕ ਤੋਂ ਬਾਅਦ ਇੱਕ ਡੈਡ ਲੋਕ ਬਣਿਆ ਪਿਆ ਸਰਕਾਰ, 26 ਫਰਵਰੀ ਤੋਂ ਬਾਅਦ, ਜਿਸ 'ਚ ਪੰਜਾਬ ਸਰਕਾਰ ਦੇ ਦੋ ਮੰਤਰੀਆਂ ਨਾਲ ਸਾਡੀ ਗੱਲਬਾਤ ਹੋਈ ਸੀ, ਪਰੰਤੂ ਉਸ ਤੋਂ ਬਾਅਦ ਇੱਕ ਡੈਡ ਲੋਕ ਬਣ ਗਿਆ, ਕਿਉਂਕਿ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਉਸ 'ਤੇ ਅਮਲ ਨਹੀਂ ਕੀਤਾ, ਸਾਨੂੰ ਉਸ 'ਤੇ ਇਨਸਾਫ ਨਹੀਂ ਦਿੱਤਾ, ਉਸ ਤੋਂ ਬਾਅਦ ਸਰਕਾਰ ਚੁੱਪ ਹੈ। ਓਪੋਜੀਸ਼ਨ ਨੂੰ ਕਿੱਦਾਂ ਦੇਖਦੇ ਹੋ ਵੀ ਜਦੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਤਾਂ ਜਿਹੜੀ ਵਿਰੋਧੀ ਧਿਰ ਹੈ ਉਹਦੇ ਵੱਲੋਂ ਕੋਈ ਹਮਾਇਤ ਜਾਂ ਉਹਦੇ ਵੱਲੋਂ ਇਹ ਮੁੱਦਾ ਬਹੁਤ ਵੱਡੇ ਪੱਧਰ 'ਤੇ ਚੁੱਕਿਆ ਜਾਂਦਾ? ਦੇਖੋ ਜਿਹੜੀ ਓਪੋਜੀਸ਼ਨ ਹੈ ਨਾ, ਉਹ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਪੋਲੀਟੀਕਲ ਲਾਹਾ ਲੈਣ ਦੀ ਗੱਲ ਹੁੰਦੀ ਹੈ, ਕਿਉਂਕਿ ਜਦੋਂ ਸੱਤਾ 'ਚ ਹੁੰਦੀ ਹੈ ਉਹ ਮੁੱਦਿਆਂ ਵੱਲ ਧਿਆਨ ਨਹੀਂ ਦਿੰਦੀ, ਇਨਸਾਫ ਨਹੀਂ ਦਿੰਦੀ, ਜਦੋਂ ਸੱਤਾ ਤੋਂ ਬਾਹਰ ਹੁੰਦੀ ਹੈ ਉਹਨਾਂ ਮੁੱਦਿਆਂ ਦੀ ਗੱਲ ਇੱਕ ਸਰਕਾਰ ਦੇ ਖਿਲਾਫ ਕਰਦੀ ਹੈ। ਸੋ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵੀ ਅੱਜ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਿਹਾ, ਬਈ ਉਸ ਟਾਈਮ ਜਦੋਂ ਉਹਨਾਂ ਦਾ ਫਰਜ਼ ਬਣਦਾ ਸੀ ਸੈਂਟਰ ਦੀ ਸਰਕਾਰ 'ਚ ਭਾਈਵਾਲ ਸੀ, ਉਦੋਂ ਬੰਦੀ ਸਿੰਘਾਂ ਦੀ ਰਿਹਾਈ ਕਰਾਉਂਦੇ ਹੋ ਜਾਣੀ ਸੀ। ਇਸ ਕਰਕੇ ਇਹ ਪਾਰਟੀਆਂ ਇੱਕ ਸਿਆਸੀ ਲਾਹਾ ਲੈਣ ਵਾਸਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਲਿਖਦੀਆਂ। ਬਾਪੂ ਜੀ, ਪ੍ਰਕਾਸ਼ ਸਿੰਘ ਬਾਦਲ ਹੁਣਾਂ ਦਾ ਜਿਹੜਾ ਆ ਉਹ ਦੇਹਾਂਤ ਹੋ ਗਿਆ, ਤਾਂ ਉਦੋਂ ਬਾਅਦ ਸੁਖਬੀਰ ਸਿੰਘ ਬਾਦਲ ਹੁਣਾਂ ਵੱਲੋਂ ਇਹ ਗੱਲ ਉਹਨਾਂ ਦੇ ਭੋਗ ਟਾਈਮ ਕਹੀ ਗਈ ਹੈ ਕਿ ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਜੇ ਕੋਈ ਜਾਣੇ ਅਣਜਾਣੇ 'ਚ ਗਲਤੀਆਂ ਹੋ ਗਈਆਂ ਤਾਂ ਉਹ ਮਾਫ਼ ਕੀਤੀਆਂ ਜਾਣ, ਤਾਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਹੈ ਵੀ ਇਹਦੇ ਵਿੱਚ ਬਾਦਲ ਸਰਕਾਰ ਹੁਣੀ ਜਿਹੜਾ ਆ ਉਹ ਬੰਦੀ ਸਿੰਘਾਂ ਨੂੰ ਰਿਹਾਅ ਕਰਵਾ ਸਕਦੇ ਸੀ ਜਾਂ ਨਹੀਂ? ਸੋ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ, ਕਿਉਂਕਿ ਇੱਕ ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਅਜਿਹੀ ਸੀਗੀ ਜਿਹੜੀ ਪੰਜਾਬ ਦੀ ਇੱਕ ਖੇਤਰੀ ਪਾਰਟੀ ਸੀਗੀ, ਉਹਦੇ ਜੋ ਜੋ ਕੰਮ ਸੀਗੇ ਤੁਹਾਨੂੰ ਲੱਗਦਾ ਵੀ ਇਹ ਬੜਾ ਵੱਡਾ ਅਹਿਮ ਕੰਮ ਸੀਗਾ ਇਹ ਕੀਤਾ, ਜਾਂ ਹੋਰ ਕੁਛ ਕੰਮ ਜਿਹੜੇ ਆ ਉਹਨਾਂ ਨੇ ਸੱਤਾ 'ਚ ਰਹਿੰਦੇ ਆ ਜਿਹੜੇ ਉਹ ਆਮ ਲੋਕਾਂ ਲਈ ਕੀਤੇ ਹੋਣ? ਦੇਖੋ ਗਲਤੀਆਂ ਬਹੁਤ ਵੱਡੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੋਈਆਂ, ਜਾਣ ਬੁੱਝ ਕੇ ਹੋਈਆਂ। ਜਦੋਂ ਉਹਨਾਂ ਦਾ ਫਰਜ਼ ਬਣਦਾ ਸੀ ਉਹਨਾਂ 'ਤੇ ਇਨਸਾਫ ਦੇਣਾ ਜਾਂ ਉਹਨਾਂ 'ਤੇ ਕਾਰਵਾਈ ਕਰਨੀ, ਉਹਨਾਂ 'ਤੇ ਨਹੀਂ ਕਰੀ। ਭਾਵੇਂ ਕਿ 13 ਅਪ੍ਰੈਲ 1978 ਦਾ ਸਾਕਾ ਸੀ, ਉਹ ਵੀ ਉਸ ਟਾਈਮ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉਦੋਂ ਇਨਸਾਫ ਨਹੀਂ ਦਿੱਤਾ, ਉਹਨਾਂ ਦੋਸ਼ੀਆਂ ਦਾ ਹੀ ਪੱਖ ਪੂਰਿਆ। ਉਸ ਤੋਂ ਬਾਅਦ 2015 'ਚ ਜਦੋਂ ਬਰਗਾੜੀ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਬਦੀ ਹੋਈ ਹੈ, ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ। ਬਹਿਬਲ ਕਲਾਂ ਅਤੇ ਕੋਟਕਪੂਰਾ ਵਿੱਚ ਇਨਸਾਫ ਮੰਗਦਿਆਂ 'ਤੇ ਗੋਲੀਆਂ ਚਲਾਈਆਂ ਗਈਆਂ, ਦੋ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਅੰਬ ਸਾਹਿਬ ਵੀ ਇੱਕ ਸਿੰਘ ਬੈਠਾ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਔਰ ਉਦੋਂ ਵੀ ਬਾਦਲ ਸਰਕਾਰ ਸੀਗੀ ਸੱਤਾ ਦੇ ਉੱਪਰ, ਉਦੋਂ ਕੀ ਲੱਗਦਾ ਹੈ ਵੀ ਉਦੋਂ ਵੀ ਹੱਲ ਹੋ ਸਕਦਾ? ਦੇਖੋ ਉਸ ਟਾਈਮ ਵੀ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਭਾਈ ਗੁਰਬਖਸ਼ ਸਿੰਘ ਉੱਥੇ ਅੰਬ ਸਾਹਿਬ ਗੁਰਦੁਆਰਾ ਮਰਨ ਵਰ 'ਤੇ ਭੁੱਖ ਹੜਤਾਲ 'ਤੇ ਬੈਠਿਆ ਸੀ, ਉਦੋਂ ਵੀ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਨੇ ਵੀ ਉਸ ਟਾਈਮ ਵਾਅਦਾ ਖਿਲਾਫੀ ਕੀਤੀ, ਕਿਉਂਕਿ ਦੋ ਜਹੇਦਾਰਾਂ ਨੇ
भाई गुरबख्श सिंह खालसा का जो मरण वरत खिलाया उन्होंने वादा किया कि अज उन्होंने सिंघा की परोल दी जाती है परंतु एक महीने के बाद अंदर अंदर उन्होंने पक्की रिहाइया हो गईं परंतु अज तक रिहाइया नहीं हुई उन्होंने इस करके ये भी वादे करके मुकरती रही इस करके अज जान बुझ के गलतियां कर दी रही जी अणजाने की करके ना इस पहला पंडा पेंडा नहीं छुटना गलतियां हुई जी जान बुझ के हुई जड़ा एक हकूमत का नशा हों च हुई अज उन्होंने हथों सता खुसगी वो इस तरह की गल कर रहे हैं जे कद उन्होंने उदों ही पहरा देंदे भी ये गलती हो रही है उस पर कंट्रोल कर दे उस गलती सुधार दे अज इन्हों माफिया या गलतियां का एहसास ना हो कित्थे जड़ी गल अटकी हुई है केड़ी सरकार सेंटर सरकार है स्टेट सरकार है दिल्ली की सरकार है केड़ी सरकार है जड़ी इन्हां दे विच राज दे विच रोड़ा बनी हुई देखो 2019 च श्री गुरु नानक देव जी का 550वां प्रकाश दिहाड़ा मनाया गया सी उदों सेंटर सरकार ने एक नोटिफिकेशन जारी किया सी कि बंदी सिंघां दी रिहाई होगी उन्होंने लिस्ट भी जारी की सी परंतु सानू अफसोस नाल कहना पैंदा है कि उस टाइम दो सिंघां दा तां उन्हां जिन्हां दी पहलां ही रिहाइयां हो चुकियां सी उस नोटिफिकेशन च उन्हां दा नां सी परंतु जिन्हां बाकी बंदी सिंघां दी रिहाई दी गल की सी अज तक नहीं होईयां इस करके श्रोमणी अकाली दल भी उस टाइम उस बीजेपी की सेंटर सरकार भाईवाल सी उन्हां दा फर्ज बनता सी भी उन्हां बंदी सिंघां दी रिहाइयां करवाउंदी इस करके जिथे कसूरवार सेंटर सरकार है उत्थे पंजाब दीआं सरकारां भी कसूरवार है जिस तरह हुण आम आदमी पार्टी की सरकार है इन्हां ने भी बंदी सिंघां दी रिहाई दा वादा किया सी परंतु प्रोफेसर दमिंदरपाल सिंह भुल्लर की रिहाई जिहड़ी दिल्ली सरकार ते पंजाब सरकार की सिफारिश नाल होनी है अज तक नहीं हुई सवा साल हो गया सवा साल तो उत्ते सरकार बनी नूं हो गया पंजाब च ये उन्हां दी रिहाई नहीं करा सके मंत्री साहब तो पहला इन्हां चीज़ां दे उपर बोलते रहे ने जिथे धरने लगते सीगे उत्थे नाल जाके बैठते रहे ने गलबात करते रहे ने अज की कारण है कि पंजाब दे मुख्यमंत्री है वो तुहाडे नाल गल कर लई जां तुहाडे नाल राबता कायम क्यों नहीं कर देखो शहीद भाई गुरबख्श सिंह खालसा ने जो लखनौर साहब हरियाणे च पैंदा जिहड़े उत्थे मरण वरत रख्या सी उत्थों भगवंत मान आप गया उस टाइम उन्हां नाल वादा किया कि जदों साडी सरकार होई असी पहल दे आधार ते इन्हां बंदी सिंघां दी रिहाई करनी है बापू सूर सिंह खालसा जिन्हां ने 2015 च बंदी सिंघां लई उन्हां दी रिहाई लई संघर्ष शुरू किया मरण वरत रख्या उदों भगवंत मान जांदा रहा उन्हां कोल कहिंदा रहा भी जदों सरकार साडी सरकार आवेगी असी पहल दे आधार ते बंदी सिंघां परंतु अज सत्ता च आ गए अज उह गल करन नूं भी तैयार नहीं ਜਿਨੀ ਕਿ ਫਿਰ ਸੱਤਾ ਹੀ ਮਾੜੀ ਹੋ ਗਈ ਜਿੱਦਾਂ ਗੁਰਬਾਣੀ ਕਹਿੰਦੀ ਹੈ ਵੀ ਇਹ ਜਿਹੜੀ ਸ਼ੈਤਾਨ ਦਾ ਨਾਂ ਚੌਧਰੀ ਹੈਗਾ ਤਾਂ ਉਸ ਤਰੀਕੇ ਦੇ ਨਾਲ ਜਦੋਂ ਸੱਤਾ ਆ ਮਿਲ ਜਾਂਦੀ ਹੈ ਤਾਂ ਫਿਰ ਜਿੰਨੇ ਵੀ ਵਾਅਦੇ ਕੀਤੇ ਹੁੰਦੇ ਲੱਗਦਾ ਭੁੱਲ ਜਾਂਦੇ ਦੇਖੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਉਹ ਕਹਿੰਦੇ ਸੀ ਇਹ ਕੁਰਸੀ ਹੈ ਨਾ ਖੁਰਸੀ ਕਹਿੰਦੇ ਸੀ ਖੋਤੇ ਰਸ ਵਾਲੀ ਹੈ ਸੋ ਜਦੋਂ ਸੱਤਾ ਤੋਂ ਬਾਹਰ ਹੁੰਦਾ ਉਸ ਮੁੱਦਿਆਂ ਦੀ ਗੱਲ ਕਰਦਾ ਉਹਨਾਂ ਹੱਕਾਂ ਦੀ ਗੱਲ ਕਰਦਾ ਇਨਸਾਫ ਦੇਣ ਦੀ ਗੱਲ ਕਰਦਾ ਪਰੰਤੂ ਜਦੋਂ ਸੱਤਾ 'ਚ ਅੰਨਾ ਹੋ ਜਾਂਦਾ ਨਾ ਫਿਰ ਉਹ ਉਹਨਾਂ ਮੁੱਦਿਆਂ 'ਤੇ ਨਾ ਜਨਤਾ ਨੂੰ ਇਨਸਾਫ ਦੇਣ ਲਈ ਤਿਆਰ ਹੈ ਨਾ ਗੱਲ ਸੁਣਨ ਲਈ ਤਿਆਰ ਹੈ ਉਹੀ ਭਗਵੰਤ ਮਾਨ ਜਿਹੜਾ ਥਾਂ ਥਾਂ ਜਾ ਕੇ ਵਾਅਦੇ ਕਰਦਾ ਸੀ ਬਈ ਮੈਂ ਇਨਸਾਫ ਦੇਵਾਂਗਾ ਅੱਜ ਗੱਲ ਕਰਨ ਨੂੰ ਵੀ ਤਿਆਰ ਨਹੀਂ ਜੇ ਉਹੀ ਕੰਮ ਹੋਇਆ ਗੁਰੂ ਸਾਹਿਬ ਦਾ ਹੁਕਮ ਹੈ ਕੇਤੇ ਲੈ ਲੈ ਮੁੱਕਰ ਪਾਏ ਇਹ ਇਸੇ ਤਰ੍ਹਾਂ ਮੁੱਕਰਦੇ ਰਹੇ ਇਹਨਾਂ ਦਾ ਵੀ ਹਾਸਰ ਉਹੀ ਹੋਣਾ ਜਿਹੜੀ ਪਿਛਲੀ ਸਰਕਾਰਾਂ ਦਾ ਹੋਇਆ ਕਿਉਂਕਿ ਭਾਵੇਂ ਅਕਾਲੀ ਦਲ ਦੀ ਸਰਕਾਰ ਸੀ ਜੋ ਉਹਨਾਂ ਨੇ ਵਾਅਦੇ ਕੀਤੇ ਉਹਨਾਂ ਨੇ ਉਹਨਾਂ ਤੋਂ ਮੁੱਕਰੇ ਅੱਜ ਕੀ ਹਾਲ ਹੈ ਉਸ ਤੋਂ ਬਾਅਦ ਕਾਂਗਰਸ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਕੁਛ ਵਾਅਦੇ ਕੀਤੇ ਸੀ ਪਰੰਤੂ ਅੱਜ ਉਹ ਸੱਤਾ ਤੋਂ ਲਾਂਭੇ ਹੋ ਗਿਆ ਇਸੇ ਇਹੀ ਹਾਲ ਇਹਦਾ ਹੋਣਾ ਜੇ ਇਹਨੇ ਇਨਸਾਫ ਨਾ ਦਿੱਤਾ ਆਮ ਆਦਮੀ ਪਾਰਟੀ ਦਾ ਵੀ ਉਹੀ ਜਿਹੜੀ ਅੱਜ 92 ਸੀਟਾਂ ਲੈ ਕੇ ਪੰਜਾਬ 'ਚ ਸਰਕਾਰ ਬਣਾਈ ਹੈ ਪਰੰਤੂ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਇੱਕ ਵੀ ਸੀਟ ਨੂੰ ਆਉਣੀ ਜਦ
ਕਿਉਂਕਿ ਇਹ ਪੰਜਾਬ ਦੇ ਮੁੱਦਿਆਂ ਵੱਲ ਨਾ ਤਾਂ ਜਲੰਧਰ ਦੀਆਂ ਜਿਹੜੀਆਂ ਹੁਣ ਚੋਣਾਂ ਨੇ ਉਹਦੀ ਗੱਲ ਕਰ ਲਈਏ ਤਾਂ ਸੰਗਰੂਰ 'ਚ ਪਹਿਲਾਂ ਦੇਖ ਚੁੱਕੇ ਹਾਂ, ਹੁਣ ਪੰਜਾਬ ਦੇ ਵਿੱਚ ਨੌਜਵਾਨਾਂ ਦੀ ਫੜੋ ਫੜਾਈ ਹੋਈ ਤਾਂ ਉਹ ਤੋਂ ਬਾਅਦ ਜਾਂ ਇਸ ਮੋਰਚੇ ਤੋਂ ਬਾਅਦ ਜਾਂ ਮੁਦਕੀ ਦੇ ਮੋਰਚੇ ਤੋਂ ਬਾਅਦ ਕੀ ਜਲੰਧਰ ਦੇ ਲੋਕ ਇਹਨਾਂ ਨੂੰ ਜਿਤਾਉਣਗੇ? ਕੀ ਲੱਗਦਾ ਹੈ ਵੀ ਉਹਨਾਂ ਨੂੰ ਲੱਗਦਾ ਹੈ ਵੀ ਇਹ ਜਿਹੜੇ ਆਗੂ ਨੇ ਇਹ ਪੰਜਾਬ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਜਾਂ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਨੂੰ ਉਹ ਮੰਨ ਰਹੇ ਨੇ? ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ 3.5 ਮਹੀਨੇ ਬਾਅਦ ਇਹ ਸੰਗਰੂਰ ਸੀਟ ਦੀ ਜਿਮਨੀ ਚੋਣ ਹੋਈ ਸੀ, ਉਸ 'ਚ ਬੁਰੀ ਤਰ੍ਹਾਂ ਹਾਰੀ ਹੈ। ਸੋ ਕਿਉਂਕਿ ਹਾਰ ਦਾ ਕਾਰਨ ਕੀ ਹੈ, ਜਿਹੜੇ ਉਹਦੇ MLA 3-3 ਲੱਖ ਤੋਂ ਉੱਪਰ ਵੋਟ ਲੈ ਕੇ ਜਿੱਤੇ ਸੀ ਉਹਨਾਂ ਹਲਕਿਆਂ 'ਚੋਂ ਉਹ ਹਾਰੇ ਹੈ। ਇਹੀ ਹਾਲ ਇਹਨਾਂ ਦਾ ਜਲੰਧਰ ਦੀ ਜਿਮਨੀ ਚੋਣ 'ਚ ਹੋਣਾ, ਕਿਉਂਕਿ ਸਰਕਾਰ ਨੂੰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ ਤਾਂ ਪੰਜਾਬ ਨੂੰ ਕੋਈ ਕਿਸੇ ਤਰ੍ਹਾਂ ਦਾ ਡਿਵੈਲਪਮੈਂਟ ਕਰ ਸਕੀ ਹੈ, ਨਾ ਜਿਹੜੇ ਵਾਅਦੇ ਕੀਤੇ ਸੀ ਉਹਨਾਂ 'ਤੇ ਪੂਰੀ ਉਤਰੀ ਹੈ। ਸੋ ਜਿਸ ਤਰ੍ਹਾਂ ਦਾ ਸੰਗਰੂਰ ਸੀਟ 'ਤੇ ਇਹਨਾਂ ਦਾ ਹਾਲ ਹੋਇਆ ਉਹੀ ਜਲੰਧਰ ਸੀਟ 'ਤੇ ਹੋਣਾ। ਇੱਕ ਸਵਾਲ ਮੇਰਾ ਇਹ ਵੀ ਹੈ ਕਿ ਹਰਜਿੰਦਰ ਸਿੰਘ ਧਾਮੀ ਹੁਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਇਹ ਗੱਲ ਉਸ ਦਿਨ ਬਹੁਤ ਵੱਡੇ ਪੱਧਰ 'ਤੇ ਕਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਪ੍ਰਕਾਸ਼ ਸਿੰਘ ਬਾਦਲ ਹੁਣੀ ਉਹਨਾਂ ਦੀ ਆਖਰੀ ਇੱਛਾ ਸੀ, ਤਾਂ ਅਮਿਤ ਸ਼ਾਹ ਨੂੰ ਸੰਬੋਧਿਤ ਹੁੰਦਿਆਂ ਉਹਨਾਂ ਨੇ ਇਹ ਗੱਲ ਕਹੀ ਸੀ ਗ੍ਰਹਿ ਮੰਤਰੀ ਨੇ। ਕੀ ਲੱਗਦਾ ਹੈ ਵੀ ਉਸ ਗੱਲ ਦਾ ਅਸਰ ਗ੍ਰਹਿ ਮੰਤਰੀ 'ਤੇ ਹੋਏਗਾ ਇਸ ਰਿਹਾਈ ਦੇ ਲਈ? ਕਿਉਂਕਿ ਵੈਸੇ ਤਾਂ SGPC ਦੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ ਉੱਥੇ ਵੱਡੀਆਂ ਵੱਡੀਆਂ ਮੁਹਿੰਮ ਜਿਹੜੀਆਂ ਉਹ ਵਿੱਢੀਆਂ ਹੋਈਆਂ ਨੇ, ਫੋਟੋਆਂ ਲਾਈਆਂ ਹੋਈਆਂ ਨੇ, ਔਰ ਆਮ ਲੋਕਾਂ ਨੂੰ ਜਿਹਨਾਂ ਨੂੰ ਨਹੀਂ ਸੀ ਪਤਾ ਉਹਨਾਂ ਨੂੰ ਦੱਸਿਆ ਵੀ ਜਾ ਰਿਹਾ, ਤਾਂ ਬੇਸ਼ੱਕ ਉਹ ਇੱਥੇ ਵੀ ਆਏ ਸੀ, ਜੇਕਰ ਉਹਨਾਂ ਦਾ ਵਿਰੋਧ ਵੀ ਹੋਇਆ, ਪਰੰਤੂ ਫਿਰ ਵੀ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਉਹ ਅੱਜ ਵੀ ਉੱਥੇ ਖੜ੍ਹੇ ਨੇ। ਤਾਂ ਇਸ ਚੀਜ਼ ਨੂੰ ਲੈ ਕੇ ਅਮਿਤ ਸ਼ਾਹ ਹੁਣਾਂ ਦਾ ਵੀ ਲੱਗਦਾ ਹੈ ਵੀ ਕੁਛ ਬਿਆਨ ਆਊਗਾ ਜਾਂ ਕੋਈ ਕਾਰਵਾਈ ਹੋ ਸਕਦੀ ਹੈ? ਦੇਖੋ, ਹਰਜਿੰਦਰ ਸਿੰਘ ਧਾਮੀ ਜੋ ਉਹਨਾਂ ਨੇ ਉਸ ਭੋਗ 'ਤੇ ਗੱਲ ਕਹੀ ਹੈ ਬੰਦੀ ਸਿੰਘਾਂ ਦੀ ਰਿਹਾਈ, ਭਾਵੇਂ ਉਹਨੂੰ ਪ੍ਰਕਾਸ਼ ਸਿੰਘ ਬਾਦਲ ਦਾ ਸੁਪਨਾ ਨਾਲ ਜੋੜ ਕੇ ਗੱਲ ਕਹੀ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਹੁਣ ਦੇਖਦੇ ਹਾਂ, ਅਮਿਤ ਸ਼ਾਹ ਉਸ ਟਾਈਮ ਸਟੇਜ 'ਤੇ ਬੈਠਾ ਸੀ ਜਿਹੜਾ ਗ੍ਰਹਿ ਮੰਤਰੀ ਹੈ, ਉਹਦੇ ਕੋਲ ਇੰਨੀ ਪਾਵਰ ਹੈ ਵੀ ਜੇ ਵਾਕਈ ਸੁਹਿਰਦ ਹੁੰਦਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿਲੋਂ ਉਹਦੀ ਸਿਫਾਰਸ਼ ਕਰਦੀ ਤਾਂ ਉਹਦਾ ਫਰਜ਼ ਬਣਦਾ ਸੀ ਮੌਕੇ 'ਤੇ ਹੀ ਐਲਾਨ ਬੰਦੀ ਸਿੰਘਾਂ ਦੀ ਰਿਹਾਈ ਦਾ ਕਰਦਾ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਵੀ ਉਹਦਾ ਕੀ ਰਿਜ਼ਲਟ ਨਿਕਲਦਾ, ਕੀ ਸਿਰਫ ਅਤੇ ਸਿਰਫ ਇਹ ਸਿਆਸੀ ਲਾਹਾ ਲੈਣ ਵਾਸਤੇ ਇਸ ਤਰ੍ਹਾਂ ਦੇ ਬਿਆਨ ਦਵਾਉਂਦੇ ਹੈ, ਉਸ 'ਤੇ ਅਮਲ ਕਰਕੇ ਉਹਨੂੰ ਲਾਗੂ ਕਰਾਉਣਾ ਚਾਹੁੰਦੇ ਹੈ। ਜਿਸ ਦਿਨ ਬੰਦੀ ਸਿੰਘਾਂ ਦੀ ਰਿਹਾਈ ਹੋਈ, ਫਰਜ਼ ਕਰੋ ਉਹਨਾਂ ਦੇ ਜਿਹੜੇ ਉਪਰਾਲੇ ਉਹਨਾਂ ਦਾ ਸਦਕਾ ਹੋਈ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਹੋਣੀ ਚਾਹੀਦੀ ਹੈ। ਕੋਈ ਵੀ ਕਰਾਵੇ ਉਹ ਸਾਡੇ ਵਾਸਤੇ ਸਤਿਕਾਰਯੋਗ। ਧੰਨਵਾਦ। ਔਰ ਬਾਪੂ ਜੀ, ਮੇਰਾ ਆਖਰੀ ਸਵਾਲ ਜਿਹੜਾ ਹੈ, ਬਹੁਤ ਸਾਰੇ ਲੋਕ ਇਹ ਚਰਚਾਵਾਂ ਵੀ ਕਰ ਰਹੇ ਨੇ ਕਿ ਮੋਰਚਾ ਚੁੱਕਿਆ ਜਾਣਾ ਆ, ਮੋਰਚਾ ਵਿਕ ਗਿਆ ਆ, ਸੋ ਇਹਨਾਂ ਗੱਲਾਂ ਦਾ ਵੀ ਤੁਸੀਂ ਜ਼ਰੂਰ ਦੱਸੋ ਵੀ ਲੋਕਾਂ ਦੇ ਵਿੱਚ ਜਿਹਨ ਦੇ ਵਿੱਚ ਅਜਿਹੀਆਂ ਗੱਲਾਂ ਆ ਰਹੀਆਂ ਨੇ ਤਾਂ ਇਹਨਾਂ ਦਾ ਜਵਾਬ ਕੀ ਹੈ? ਦੇਖੋ, ਸਾਡੀ ਇਹੀ ਅਪੀਲ ਹੈ ਸੰਗਤਾਂ ਨੂੰ ਬਈ ਇਹ ਮੋਰਚਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਅਰਦਾਸ ਕਰਕੇ ਲੱਗਿਆ, ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਲੱਗਿਆ, ਨਾ ਤਾਂ ਉਹ ਪਿੱਛੇ ਹਟਣ ਵਾਲਾ, ਨਾ ਅਸੀਂ ਜੋ ਅਰਦਾਸ ਕੀਤੀ ਹੈ ਉਸ ਤੋਂ ਪਿੱਛੇ ਹਟਣਾ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਇਹ ਮੋਰਚਾ ਨਿਰੰਤਰ ਜਾਰੀ ਰਹੇਗਾ। ਸੋ ਸੰਗਤਾਂ ਨੂੰ ਇਹੀ ਅਪੀਲ ਹੈ, ਕਿਉਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲੱਗਿਆ, ਉਹਨਾਂ ਨੇ ਆਪਣਾ ਫਰਜ਼ ਨਿਭਾਇਆ ਉਸ ਟਾਈਮ ਜਦੋਂ ਪੰਜਾਬ ਜ਼ੁਲਮ ਹੋ ਰਿਹਾ ਸੀ ਉਹਨੂੰ ਰੋਕਣ ਵਾਸਤੇ ਕਾਰਜ ਕੀਤੇ ਹੈ। ਸੋ ਸੰਗਤਾਂ ਦਾ ਫਰਜ਼ ਬਣਦਾ ਇਹ ਮੋਰਚਾ ਸਿੱਖਾਂ ਦੀ ਆਣ ਅਤੇ ਸ਼ਾਨ ਦਾ, ਮੈਂ ਕਹਿੰਦਾ ਆਖਰੀ ਮੋਰਚਾ ਹੋਏਗਾ। ਸੋ ਉਹਨਾਂ ਨੂੰ ਬਿਨਾਂ ਕਿਸੇ ਡਰ ਤੋਂ ਭੈ ਤੋਂ ਇਸ ਮੋਰਚੇ ਦੇ ਨਾਲ ਖੜ੍ਹਨਾ ਚਾਹੀਦਾ। ਧੰਨਵਾਦ। ਸੋ ਸਾਡੇ ਨਾਲ ਮੌਜੂਦ ਸਨ ਬਾਪੂ ਜੀ, ਔਰ ਕਿਸਾਨ ਜਿਹੜਾ ਮੋਰਚਾ ਆਇਆ ਚੰਡੀਗੜ੍ਹ ਦੇ ਵਿੱਚ ਜਿਹੜਾ ਉਹ ਲੱਗਿਆ ਹੋਇਆ ਕੌਮੀ ਇਨਸਾਫ ਮੋਰਚਾ, ਔਰ ਲਗਾਤਾਰ ਇਸ ਮੋਰਚੇ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹੇ, ਤਾਂ ਹੁਣ ਉਸ ਤੋਂ ਬਾਅਦ ਫਿਰ ਇੱਥੋਂ ਦੇ ਲਾਗੇ ਉਹਦੇ ਸਰਪੰਚ ਜਿਹੜੇ ਨੇ ਪੁਆਧ ਇਲਾਕੇ ਦੇ, ਉਹਨਾਂ ਨੇ ਹਮਾਇਤ ਵਿੱਚ ਆ ਕੇ ਇੱਥੇ ਵੱਡੇ ਪੱਧਰ ਦੇ ਉੱਪਰ ਸੰਗਤ ਜਿਹੜਾ ਉਹਦਾ ਇਕੱਤਰਤਾ ਦਾ ਸਾਥ ਦੇਣ ਦਾ ਜਿਹੜਾ ਉਹ ਇੱਕ ਮੀਟਿੰਗ ਕੀਤੀ ਹੈ। ਸੋ ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਮੋਰਚੇ ਦੇ ਹਾਲਾਤ ਜਿਹੜੇ ਨੇ ਉਹ ਕਿਹੋ ਜਿਹੇ ਹੁੰਦੇ ਨੇ, ਔਰ ਕੀ ਸਰਕਾਰ ਜਿਹੜੀ ਹੈ ਇਸ ਮੋਰਚੇ ਦੀਆਂ ਮੰਗਾਂ ਨੂੰ ਮੰਨਦੀ ਹੈ ਜਾਂ ਇਹ ਲੰਬਾ ਸਮਾਂ ਜਿਹੜਾ ਹੈ ਇਹ ਮੋਰਚਾ ਚੱਲਦਾ ਹੈ।